हेलो एवरीबडी, सारे बैक प्री सशिकाल, मेरा नाम खुशी कौर। तो अच्छे से जी अपनी वीडियो दैट्स अबाउट स्लीप। वाई स्लीप इज इंपॉर्टेंट नीड साढ़े लिए जरूरी क्यों है, सानू क्यों वी शुड स्लीप डेली ऑन सेम टाइम एंड गैट अप डेली ऑन सेम टाइम। एंड ऑलसो असं गल करा कि किन्ने घंटे जोड़े ने हर एक इंडिविजुअल के लिए, अडल्ट के लिए, चिल्ड्रन ने उन्होंने लिए, उस तो बाद जोड़े बजुर्ग ने, ज़्यादा एज ने, उन्होंने लिए किन्ने घंटे की जी नींद जरूरी है, तो किन्ना टाइम सोना चाहिए। एंड ऑलसो वी विल टॉक अबाउट सम फैक्ट्स जेडे कि प्रूव करते हैं कि जो असं नींद जो अपनी त्याग दें या असं प्रॉपर नींद नहीं लेंगे तो वो की एडवर्स इफेक्ट सू अपनी हेल्थ पर देखने पड़ते। सो फर्स्ट ऑफ ऑल द मेन थिंग इज़ कि स्लीप डेप्रीवेशन, डेप्रीवेशन इन सेंस नींद की कमी जो है डेथ भी कॉज कर सकती है, कि जो असं लगातार कुछ टाइम तक जो अपनी नींद पूरे नहीं करते तो सौंदे नहीं तो वो चीज़ साड़ी डेथ भी हो सकती है, वो डेथ भी हो सकती है। तो होर तो इफेक्ट्स हो ही सकते हैं, बट वो तो उपर आई डोंट थिंक सो कि कोई बीमारी या कोई होर कुछ चीज़ सानू जनरली चाहिए है। आई थिंक वो तो उत्ते कुछ भी नहीं है, जो असं नहीं रहे तो कुछ भी नहीं रहा ओबियसली। सो नींद जो आ इट्स रियली रियली इंपॉर्टेंट। तो उस तो बाद थोड़े जे होर आप गल करा कि कुछ फैक्ट्स के उत्ते। फर्स्ट ऑफ ऑल फॉरन कंट्री के एक इंसीडेंट इदा का होया कि किसी परसन ने सिर्फ एक रिकॉर्ड बनाने लिए, सो दैट कि नेम भी रिकॉर्ड्स के जाए, रिकॉर्ड होर वड्डा रिकॉर्ड बनाने के लिए उस बंदे ने आई थिंक 14 to 15 डेज जो आ अपनी नींद ही डिडंट स्लेप्ट, उन्हें आई थिंक 14 दिन जो आ अपनी नींद जो नहीं ली वो बॉडी ली। सो वे जो एडवर्स इफेक्ट्स ने उन्होंने देखने पे से, फर्स्ट ऑफ ऑल डे वन से की होया, डिफिकल्टी फोकसिंग आईज, आईज फोकस मतलब कि जो असं कोई काम करते हैं तो साड़ियाँ अखा जो लगनिया शुरू हो जाए, मतलब साढ़े अखा बंद होनी स्टार्ट हो जाएगी ने, साडा फोकस नहीं रहता उस चीज़ पर, फोकस करना डिफिकल्ट हो जाता। उस तो बाद डे टू से जो प्रॉब्लम आई सी मूडीनैस, मूडीनैस इन सेंस कि बस मूड जहाँ खराब हो जाना, बिना रीजन तो सैडनैस, बिना रीजन तो बैड फील करना, मूड स्विंग्स आने स्टार्ट हो जाते हैं कि दिल नहीं करता, खाने की जी नहीं करता, कुछ करन की जी नहीं करता, मूड नहीं सही रहता, बस आप कह देना कि पता नहीं की हुआ, बस दिल नहीं लग रहा, टाइप ऑफ थिंग्स जो नहीं होनी स्टार्ट हो जाती है। उस तो बाद डे थ्री से की होंगे इरीटेबिलिटी, मूडीनैस भी कितने कितने इरीटेबिलिटी आप रिलेट कर सकते हैं, बट इरीटेबिलिटी इन सेंस कि मूडीनैस तो एक होर अगे वाली जी स्टेज आप कह दें कि लाइक दे फील दे स्टार्ट फीलिंग इरीटेबल, उन्होंने बहुत इरीटेशन होने लग जाता, कोई बुला, कोई गल करता, कोई काम करना, दे फील इरीटेटेड कि वाई क्यों ये बंदे ने मैं बुलाया या वाई ही इज इरीटेटिंग मी, चाहे वह कर भी नहीं रहा होगा, मतलब बहुत छोटी छोटी गल पर सहन शक्ति है जी उन्होंने बहुत घट जाती है, दे आर नॉट एबल टू यू नो टॉलरेट समथिंग, टॉलरेट नहीं कर पाते कोई भी चीज़ में। उस तो बाद की होंगे कि मैमरी लॉस स्टार्ट होने लग जाता, भुल जाते हैं चीज़ा बहुत ईजीली भुल जाते हैं, सो अगर तुम चीज़ा भुल दो तो शायद थोड़ी जी नींद प्रॉपर रेस्ट नहीं लेंगे, क्योंकि जो असं सौने स्पेशली स्टूडेंट्स के लिए, चिल्ड्रनस के लिए नींद बहुत जरूरी है, बिकॉज जो असं सौने उदो ही साड़ी जी मैमरी आ, तुम देखा होगा कि सानू रात में सुपने जोड़े आते हैं वो ज़्यादातर जो असं सौ रहे होंगे सानू सुपने आते हैं, वह सुपने जोड़े कितने ना कि थॉट्स होंगे ने जोड़े असं दिन से सोचे, सो कोई ऐदा नहीं होंगे कि कुछ एवं आ कि थोड़ा सुनेहे मिल रहे हैं समथिंग, इट्स जस्ट कि थोड़ा माइंड जो थोड़ा ब्रेन के जो प्रोसैस चल रहा हों वा, जो भी तुम दिन पढ़िया वा या जो भी थोड़िया मैमरीज ने सारियां वो एक जगह अपनी जगह पर फिट इन कर रहा हों वा, मतलब स्टोर करके रख रहा हों वा, उन्होंने उन्होंने सही जगह दे रहा हों कि इतने थोड़ी जगह इतने चले जाओ, सो वो सारा प्रोसैस जो थोड़े ब्रेन चल रहा हों, दैट्स द ओनली रीजन कि थोड़ू जो तुम थॉट्स दिन के सोचे होंगे ने वो रिलेटिड ही जो सुपना आते हैं। सो अगर थोड़ू बुरे सुपने आते हैं दैट मीनस कि मे बी ए रीज़न है कि तुम नैगेटिव सोच रहे हो तो बुरे सुपने आते हैं, सो दैट कैन ऑलसो बी अ रीज़न। सो इसलिए कहा जाता है कि जो स्टूडेंट्स ने बच्चे ने उन्होंने नींद बहुत जरूरी है, बिकॉज वो सारा दिन पढ़ते ही नहीं स्कूल जाते हैं, सो अगर वो चाहते हैं कि जी इनफॉर्मेशन सारी उन्होंने दिखती गई है वह याद रखन, बिकॉज दे हैव टू राइट एग्जाम, सो दे शुड स्लीप प्रॉपरली, उन्होंने पूरी जी आराम जिनी उन्होंने नींद की जरूरत उन्नी नींद जो है लैनी चाहिए। सो डे फोर से की होया, फर्स्ट हैलूसीनेशनस होनिया स्टार्ट हो गई, हैलूसीनेशनस होंगे ने कि सच्चाई थोड़ी सच्चाई नहीं लग रही होंगी, यू फील है कि आता नहीं आ वट जो मैं देख रहा वो सच आ, या मतलब लाइक उन्होंने चीज़ा रियल नहीं लगदियाँ, जिदा एक नशे दे विच यू नो परसन होंगे जो कोई ड्रिंक कर लैंदा या प्लेजरेबल नहीं होंगी सिचुएशन, ड्रिंक करके मे बी सम पीपल गैट प्लेजर,
ਬਟ ਉਹ ਜਿਹੜੀ ਨੀਂਦ ਜਿਹੜੀ ਡੈਪਰੀਵੇਸ਼ਨ ਆ ਉਹ ਮਤਲਬ ਇੱਦਾਂ ਹੁੰਦਾ ਹੈ ਕਿ ਯੂ ਨੋ ਸਲੀਪ ਜੋ ਆ ਹੋ ਜਾਂਦਾ ਵਟ ਇਨ ਸੈਂਸ ਵਟ ਮੈਂ ਆਈ ਕਾਲ ਇਟ ਸਲੀਪ ਜਿਹੜੀ ਆਪਾਂ ਘੱਟ ਲੈਂਦੇ ਪ੍ਰੋਪਰ ਨਹੀਂ ਰਹਿੰਦੇ ਉਹਦੇ ਨਾਲ ਕੀ ਹੁੰਦਾ ਕਿ ਤੁਹਾਨੂੰ ਚੀਜ਼ਾਂ ਰੀਅਲ ਨਹੀਂ ਲੱਗਦੀਆਂ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕਾਲਪਨਿਕ ਕੀ ਆ ਅਤੇ ਰਿਐਲਿਟੀ ਕੀ ਆ ਐਂਡ ਆਲਸੋ ਇਸੇ ਰੀਜ਼ਨ ਕਰਕੇ ਜੋ ਨੇ ਬਹੁਤ ਸਾਰੇ ਰੋਡ ਐਕਸੀਡੈਂਟਸ ਵੀ ਹੁੰਦੇ ਨੇ ਉਹ 'ਤੇ ਆਪਾਂ ਬਚ ਐਂਡ ਹੈਲੂਸੀਨੇਸ਼ਨ ਦਾ ਹੀ ਅਗਲਾ ਜਿਹੜਾ ਸਟੇਜ ਆ ਜਾਂਦੀ ਆ ਉਹ ਹੁੰਦੀ ਹੈ ਕਿ ਪੈਰਾਨੋਇਡ ਬੰਦਾ ਪੀਪਲ ਗੋਟ ਪੈਰਾਨੋਇਡ ਪੈਰਾਨੋਇਆ ਜਿਹਨੂੰ ਪ੍ਰੋਬਲਮ ਕਿਹਾ ਜਾਂਦਾ ਪੈਰਾਨੋਇਡ ਇਨ ਸੈਂਸ ਕਿ ਤੁਹਾਨੂੰ ਲੱਗਦਾ ਕਿ ਤੁਹਾਨੂੰ ਕੋਈ ਡਰਾ ਰਿਹਾ ਧਮਕਾ ਰਿਹਾ ਲੋਕ ਤੁਹਾਡੇ ਜਿਹਨੇ ਖਿਲਾਫ ਕੰਮ ਕਰ ਰਹੇ ਨੇ ਜਾਂ ਸਮਵਨ ਇਜ਼ ਥਰੈਟਨਿੰਗ ਯੂ ਕੋਈ ਤੁਹਾਨੂੰ ਮਾਰਨਾ ਚਾਹੁੰਦਾ ਆ ਇਨ ਸੈਂਸ ਕਿ ਥੋੜ੍ਹੀ ਕੋਈ ਸਮਵਨ ਇਜ਼ ਨੋਟ ਹੈਪੀ ਬਿਕੋਜ਼ ਆਫ ਯੂ ਸਮਵਨ ਵਾਂਟ ਟੂ ਬੀਟ ਯੂ ਅਪ ਸਮਵਨ ਵਾਂਟਸ ਟੂ ਕੋਈ ਤੁਹਾਨੂੰ ਡਰਾ ਰਿਹਾ ਧਮਕਾ ਰਿਹਾ ਯੂ ਨੋ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਦਿਮਾਗ 'ਚੋਂ ਲੱਗ ਜਾਂਦੀਆਂ ਨੇ ਕਿ ਸਮਥਿੰਗ ਇਜ਼ ਹੈਪਨਿੰਗ ਅਗੇਂਸਟ ਮੀ ਕੋਈ ਮੈਨੂੰ ਲੈ ਕੇ ਮੈਨੂੰ ਆਪਦੇ ਆਪ ਨੂੰ ਲੈ ਕੇ ਕੋਈ ਕੁਛ ਕਰ ਰਿਹਾ ਸਮਥਿੰਗ ਇਜ਼ ਹੈਪਨਿੰਗ ਅਤੇ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ ਡਿਫਰੈਂਟ ਡਿਫਰੈਂਟ ਕਿ ਆਹ ਸਾਰੇ ਇਫੈਕਟਸ ਉਹਨਾਂ ਨੂੰ ਦੇਖਣੇ ਪਏ ਸੀ ਦੈਟ ਵਾਜ਼ ਅ ਪਰਸਨ ਜਿਸਨੇ ਰਿਕਾਰਡ ਬਣਾਉਣ ਦੇ ਲਈ ਆਪਣੀ ਨੀਂਦ ਨੂੰ ਜੋ ਹੱਤਿਆ ਗਿਆ ਸੀ ਸੋ ਦੈਟ ਵਾਜ਼ ਅਬਾਊਟ ਦੈਟ ਪਰਸਨ ਉਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਜਿੰਨੇ ਵੀ ਰੋਡ ਐਕਸੀਡੈਂਟਸ ਹੁੰਦੇ ਨੇ 90% ਜੋ ਕਿਹਾ ਜਾਂਦਾ ਹੈ ਕਿ ਜ਼ਿਆਦਾਤਰ ਉਹ ਨੀਂਦ ਦੀ ਕਮੀ ਨਾਲ ਹੁੰਦੇ ਨੇ ਕਿ ਜਿਨ੍ਹਾਂ ਨੇ ਨੀਂਦ ਜੋ ਪ੍ਰੋਪਰ ਨਹੀਂ ਲਈ ਹੁੰਦੀ ਐਂਡ ਕੌਨਸ਼ੀਅਸ ਨਹੀਂ ਹੁੰਦੀ ਨੀਂਦ ਸਾਡੀ ਆ ਪੂਰੀ ਨਹੀਂ ਹੁੰਦੀ ਤਾਂ ਹੋਰ ਕੀ ਇਫੈਕਟਸ ਜੋ ਨੇ ਸਾਨੂੰ ਦੇਖਣੇ ਪੈਂਦੇ ਨੇ ਸਭ ਤੋਂ ਪਹਿਲੀ ਗੱਲ ਓਬੈਸਿਟੀ ਮੋਟਾਪਾ ਜੋ ਆ ਸਾਨੂੰ ਦੇਖਣਾ ਪੈਂਦਾ ਓਬੈਸਿਟੀ ਕਿਉਂ ਹੁੰਦੀ ਹੈ ਕਿਉਂਕਿ ਸਾਡੀ ਬੋਡੀ ਜੋ ਇੱਦਾਂ ਦੇ ਹਾਰਮੋਨਸ ਰਿਲੀਜ਼ ਕਰਨੇ ਸਟਾਰਟ ਕਰ ਦਿੰਦੀ ਆ ਦੈਟ ਕੋਜ਼ ਓਬੈਸਿਟੀ ਉਹ ਤੋਂ ਬਾਅਦ ਹਾਈਪਰ ਟੈਨਸ਼ਨ ਸਟ੍ਰੈਸ ਜਿਹੜੀਆਂ ਵੀ ਹਾਈਪਰ ਟੈਨਸ਼ਨ ਸਟ੍ਰੈਸ ਮੈਂਟਲ ਹੈਲਥ ਦੀਆਂ ਜਿਹੜੀਆਂ ਤੁਹਾਨੂੰ ਮੈਂਟਲ ਹੈਲਥ ਤੁਹਾਡੀ ਸਹੀ ਨਹੀਂ ਰਹਿੰਦੀ ਆ ਤੁਹਾਨੂੰ ਮੈਂਟਲ ਇਲਨੈਸ ਐਕਸਪੀਰੀਅੰਸ ਕਰਨੀ ਪੈਂਦੀ ਆ ਡਿਪਰੈਸ਼ਨ ਹੋ ਗਿਆ ਸਟ੍ਰੈਸ ਹੋ ਗਿਆ ਉਹ ਸਾਰੀਆਂ ਚੀਜ਼ਾਂ ਜੋ ਨੇ ਕਿਤੇ ਨਾ ਕਿਤੇ ਕੋਜ਼ ਨੇ ਕਿਹਦੇ ਕਰਕੇ ਹੋਈਆਂ ਨੇ ਉਹ ਬਿਕੋਜ਼ ਆਫ ਸਲੀਪ ਡਿਪਰੀਵੇਸ਼ਨ ਅਗਰ ਤੁਹਾਡੀ ਲਾਈਫ 'ਚ ਸਟ੍ਰੈਸ ਜ਼ਿਆਦਾ ਚੱਲ ਰਿਹਾ ਤਾਂ ਪਲੀਜ਼ ਟੇਕ ਅ ਬ੍ਰੇਕ ਐਂਡ ਥੋੜ੍ਹਾ ਜ਼ਿਆਦਾ ਆਪਣੀ ਬੋਡੀ ਨੂੰ ਰੈਸਟ ਦਿਓ ਬਿਕੋਜ਼ ਦੈਟ ਵਿਲ ਰੀਅਲੀ ਰੀਅਲੀ ਹੈਲਪ ਓਕੇ ਅਦਰਵਾਈਜ਼ ਤੁਹਾਡੀ ਜੋ ਮੈਂਟਲ ਹੈਲਥ ਆ ਉਹ ਤਾਂ ਖਰਾਬ ਹੋਊਗੀ ਮੈਂਟਲ ਹੈਲਥ ਦੇ ਨਾਲ ਹੋਰ ਕੀ ਤੁਹਾਡੀ ਜ਼ਿੰਦਗੀ 'ਚ ਖਰਾਬ ਹੋਊਗਾ ਆਈ ਡੋਂਟ ਥਿੰਕ ਸੋ ਆਈ ਨੀਡ ਟੂ ਐਕਸਪਲੇਨ ਦੈਟ ਓਕੇ ਸੋ ਦੀਜ਼ ਵਰ ਦਾ ਇਫੈਕਟਸ ਦੈਟ ਆਈ ਹੈਵ ਡਿਸਕਸ ਮੈਂ ਪਹਿਲਾਂ ਦੱਸ ਚੁੱਕੀ ਆ ਤੁਹਾਨੂੰ ਕਿ ਆਹ ਸਾਰੀਆਂ ਪ੍ਰੋਬਲਮਸ ਜੋ ਨੇ ਜਦੋਂ ਅਸੀਂ ਨੀਂਦ ਪੂਰੀ ਜੋ ਨਹੀਂ ਲੈਂਦੇ ਹਾਂ ਉਹ ਆਉਂਦੀਆਂ ਨੇ ਉਹ ਤੋਂ ਬਾਅਦ ਸਭ ਤੋਂ ਬੜਾ ਜਿਹੜਾ ਕੋਜ਼ ਆ ਨੀਂਦ ਨਾ ਪੂਰੀ ਕਰਨ ਕਰਕੇ ਉਹ ਦੇਖਿਆ ਗਿਆ ਕਿ ਰੋਡ ਐਕਸੀਡੈਂਟਸ ਜੋ ਨੇ ਬਹੁਤ ਜ਼ਿਆਦਾ ਇਹ ਰੀਜ਼ਨ ਹੁੰਦਾ ਕਿ ਨੀਂਦ ਨਹੀਂ ਪੂਰੀ ਹੁੰਦੀ ਐਂਡ ਦੈਨ ਉੱਥੇ ਜਾ ਕੇ ਸਾਡੀ ਆਹ ਸਾਰੀਆਂ ਚੀਜ਼ਾਂ ਹੋਣ ਲੱਗ ਜਾਂਦੀਆਂ ਨੇ ਕਿ ਸਾਨੂੰ ਹੈਲੂਸੀਨੇਸ਼ਨ ਹੋ ਜਾਂਦੀਆਂ ਨੇ ਜਾਂ ਫਿਰ ਫੋਕਸ ਨਹੀਂ ਕਰ ਪਾਉਂਦੇ ਜਿਹੜਾ ਸਾਡਾ ਕੌਨਸ਼ੀਅਸਨੈਸ ਦਾ ਲੈਵਲ ਆ ਉਹ ਬਹੁਤ ਘੱਟ ਜਾਂਦਾ ਅਤੇ ਸਾਡੇ ਤੋਂ ਫੋਕਸ ਨਹੀਂ ਕਰ ਹੁੰਦਾ ਅਸੀਂ ਕੌਨਸ਼ੀਅਸ ਨਹੀਂ ਰਹਿੰਦੇ ਹੈਗੇ ਕਿ ਵਾਟ ਇਜ਼ ਹੈਪਨਿੰਗ ਐਗਜੈਕਟਲੀ ਸੋ ਦੈਟਸ ਦਾ ਓਨਲੀ ਰੀਜ਼ਨ ਜਿਸ ਕਰਕੇ ਅਸੀਂ ਜੋ ਆ ਰੋਡ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਹਾਂ ਜਾਂ ਹੋ ਜਾਂਦੀਆਂ ਨੇ ਇੱਦਾਂ ਦੀਆਂ ਪ੍ਰੋਬਲਮਸ ਸੋ ਇਹ ਤਾਂ ਕੁਛ ਚੀਜ਼ਾਂ ਆਪਾਂ ਡਿਸਕਸ ਕੀਤੀਆਂ ਨੇ ਕਿ ਸਲੀਪ ਜੋ ਆ ਜੇ ਅਸੀਂ ਨੀਂਦ ਜਿਹੜੀ ਨਹੀਂ ਲੈਂਦੇ ਤਾਂ ਕੀ ਚੀਜ਼ਾਂ ਹੁੰਦੀਆਂ ਨੇ ਆਈ ਹੈਵ ਡਿਸਕਸਡ ਕਿ ਰੋਡ ਐਕਸੀਡੈਂਟਸ ਹੁੰਦੇ ਨੇ ਹਾਈਪਰ ਟੈਂਸ਼ਨ ਸਟ੍ਰੈਸ ਐਂਡ ਮੈਂਟਲ ਹੈਲਥ ਜਿਹੜੀਆਂ ਨੇ ਤੁਹਾਡੀ ਮੈਂਟਲ ਹੈਲਥ ਖਰਾਬ ਹੋਣ ਲੱਗ ਜਾਂਦੀ ਹੈ ਇਹ ਸਾਰੀ ਪ੍ਰੋਬਲਮਸ ਆਪਾਂ ਡਿਸਕਸ ਕਰ ਚੁੱਕੇ ਹਾਂ ਉਹ ਤੋਂ ਬਾਅਦ ਆਪਾਂ ਇੱਕ ਗੱਲ ਇਹ ਵੀ ਕਰ ਚੁੱਕੇ ਹਾਂ ਕਿ ਜਦੋਂ ਨੀਂਦ ਨਾ ਪੂਰੀ ਕਰਕੇ ਰਿਕਾਰਡ ਬਣਾਉਣ ਦੀ ਟਰਾਈ ਕੀਤੀ ਗਈ ਤਾਂ ਉਸ ਪਰਸਨ ਨੂੰ ਕੀ ਜਿਹੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਕੀ ਪ੍ਰੋਬਲਮਸ ਜੋ ਨੇ ਉਹਨੂੰ ਹੋਈਆਂ ਪਤਾ ਨਹੀਂ ਸ਼ਾਇਦ ਕਿੰਨੀਆਂ ਕੁ ਮੈਡੀਸਨਸ ਐਂਡ ਕਿੰਨੀਆਂ ਕੁ ਟੈਕਨੀਕਸ ਜੋ ਨੇ ਅਪਣਾਈਆਂ ਹੋਣਗੀਆਂ ਉਹਦੀ ਮੈਂਟਲ ਹੈਲਥ ਹੋਈਆਂ ਉਹਦੀ ਦਿਮਾਗੀ ਜਿਹੜੀ ਹਾਲਤ ਆ ਉਹਨੂੰ ਠੀਕ ਕਰਨ ਦੇ ਲਈ ਪਤਾ ਨਹੀਂ ਕਿੰਨੇ ਟ੍ਰੀਟਮੈਂਟਸ ਹੋਏ ਹੋਣਗੇ ਬਿਕੋਜ਼ ਦੈਟਸ ਬਿਗ ਪ੍ਰੋਬਲਮ ਐਂਡ ਇਟਸ ਨੋਟ ਵੈਰੀ ਈਜ਼ੀ ਟੂ ਕਿਊਰ ਦੈਮ ਇਟਸ ਨੋਟ ਲਾਈਕ ਬੁਖਾਰ ਔਰ ਕੋਲਡ ਜੋ ਕਿ ਹੋ ਜਾਂਦਾ ਜਦੋਂ ਅਸੀਂ ਦਵਾਈ ਲੈ ਕੇ ਠੀਕ ਕਰ ਸਕਦੇ ਇਟਸ ਨੋਟ ਦੈਟ ਈਜ਼ੀ ਟੂ ਫਿਕਸ ਦੀਸ ਥਿੰਗਸ ਓਕੇ ਯੂ ਹੈਵ ਟੂ ਸਮਟਾਈਮਸ ਯੂ ਹੈਵ ਟੂ ਚੇਂਜ ਯੂਅਰ ਇੰਟਾਇਰ ਲਾਈਫ ਸਟਾਈਲ ਟੂ ਫਿਕਸ ਦੀਸ ਪ੍ਰੋਬਲਮਸ ਓਕੇ ਆਪਾਂ ਗੱਲ ਕਰਦੇ ਹਾਂ ਕਿ ਨੀਂਦ ਜ਼ਰੂਰੀ ਕਿਉਂ ਆਪਾਂ ਇਹ ਤਾਂ ਗੱਲ ਕਰ ਲਈ ਕਿ ਨੀਂਦ ਪੂਰੀ ਹੋਣ ਨਾ ਪੂਰੀ ਹੋਣ 'ਤੇ ਜਾਂ ਨੀਂਦ ਪੂਰੀ ਨਾ ਲੈਣ 'ਤੇ ਆਹ ਚੀਜ਼ਾਂ ਹੁੰਦੀਆਂ ਨੇ ਹੁਣ ਇਹ ਵੀ ਗੱਲ ਕਰ ਲੈਂਦੇ ਹਾਂ ਕਿ ਨੀਂਦ ਜ਼ਰੂਰੀ ਕਿਉਂ ਆ ਫਸਟ ਆਫ ਆਲ ਜਿਹੜੀ ਚੀਜ਼ ਆ ਨੀਂਦ ਜ਼ਰੂਰੀ ਆ ਇਸ ਕਰਕੇ ਕਿਉਂਕਿ ਇਹ ਚੀਜ਼ ਦੇਖੀ ਗਈ ਹੈ ਕਿ ਜਿਹੜੇ ਅਡਲਟਸ ਜੋ ਨੇ ਪ੍ਰੋਪਰ ਨੀਂਦ ਜੋ ਨੇ 8 ਘੰਟੇ ਦੀ ਲੈਂਦੇ ਨੇ ਉਹਨਾਂ ਦੀ ਜਿਹੜੀ ਏਜ ਆ ਉਹ ਜ਼ਿਆਦਾ ਲੰਬੀ ਸਮੇਂ ਤੱਕ ਉਹ ਜਿਉਂ ਪਾਉਂਦੇ ਨੇ ਠੀਕ ਆ ਜੀ ਸਕਦੇ ਨੇ ਉਹਨਾਂ ਦੀ ਏਜ ਜੋ ਆ ਲਾਈਫ ਜੋ ਆ ਲੌਂਗ ਹੁੰਦੀ ਆ ਲੌਂਗੇਵਿਟੀ ਹੁੰਦੀ ਆ ਉਹਨਾਂ ਦੀ ਉਮਰ ਦੇ ਵਿੱਚ ਦੈਟਸ ਦਾ ਰੀਜ਼ਨ ਕਿ ਉਹ ਜ਼ਿਆਦਾ ਟਾਈਮ ਤੱਕ ਜ਼ਿੰਦਾ ਰਹਿ ਸਕਦੇ ਨੇ ਸੋ ਦੈਟ ਮੀਨਸ ਕਿ ਸਲੀਪ ਐਂਡ ਰੈਸਟ ਇਜ਼ ਵੈਰੀ ਇੰਪੋਰਟੈਂਟ ਇਫ ਯੂ ਵਾਂਟ ਟੂ ਲਿਵ ਲੌਂਗ ਉਸ ਤੋਂ ਬਾਅਦ ਸਲੀਪ ਜੋ ਆ ਹੈਲਥ ਦੇ ਵਿੱਚ ਬਹੁਤ
ਹੈਲਪ ਕਰਦੀ ਹੈ। ਤੁਸੀਂ ਦੇਖਿਆ ਹੋਊਗਾ ਕਿ ਜਦੋਂ ਵੀ ਸਾਡੀ ਹੈਲਥ ਜੋ ਆ ਠੀਕ ਨਹੀਂ ਹੁੰਦੀ, ਸਾਨੂੰ ਕੋਈ ਇਨਫੈਕਸ਼ਨ ਹੋਈ ਹੁੰਦੀ ਆ ਜਾਂ ਕੋਈ ਵੀ ਇਮਿਊਨਿਟੀ ਰਿਲੇਟਡ ਕੋਈ ਪ੍ਰੋਬਲਮ ਹੋਈ ਹੁੰਦੀ ਆ, ਤਾਂ ਅਸੀਂ ਜੋ ਆ ਚਾਹੇ ਬੁਖਾਰ ਹੀ ਕਿਉਂ ਨਾ ਚੜਿਆ ਹੋਵੇ, ਉਸ ਟਾਈਮ ਦੇ ਵਿੱਚ, ਉਸ ਟਾਈਮ ਸਪੈਨ ਦੇ ਵਿੱਚ ਤੁਸੀਂ ਜ਼ਿਆਦਾ ਸੌਂਦੇ ਹੋ। ਸੋ ਉਹ ਜਿਹੜੇ ਤੁਸੀਂ ਜ਼ਿਆਦਾ ਸੌਂਦੇ ਹੋ, ਸੌਣ ਅਤੇ ਜਦੋਂ ਅਸੀਂ ਸੌ ਰਹੇ ਹੁੰਦੇ ਹਾਂ ਤਾਂ ਉਸ ਟਾਈਮ ਸਾਡੀ ਜਿਹੜੀ ਬੋਡੀ ਆ ਉਹ ਨਹੀਂ ਸੌ ਰਹੀ ਹੁੰਦੀ, ਉਹ ਵਰਕ ਕਰ ਰਹੀ ਹੁੰਦੀ ਆ, ਅਤੇ ਸਾਨੂੰ ਅਸੀਂ ਰੈਸਟ ਕਰ ਰਹੇ ਹਾਂ, ਦੈਟ ਮੀਨਸ ਕਿ ਉਹਨੂੰ ਟਾਈਮ ਮਿਲ ਜਾਂਦਾ ਆਪਣੇ ਆਪ ਨੂੰ ਰਿਪੇਅਰ ਕਰਨ ਦਾ, ਆਪਣੇ ਆਪ ਨੂੰ ਠੀਕ ਕਰਨ ਦਾ, ਜਿੱਥੇ ਵੀ ਕੋਈ ਪ੍ਰੋਬਲਮ ਜੋ ਆ ਉੱਥੇ ਉਸ ਚੀਜ਼ ਨੂੰ ਠੀਕ ਕਰਨ ਦਾ ਬੋਡੀ ਨੂੰ ਟਾਈਮ ਮਿਲ ਜਾਂਦਾ। ਸੋ ਇਟ ਕੈਨ ਕਿਊਰ ਇਟ ਸੈਲਫ। ਉਹ ਤੋਂ ਬਾਅਦ ਜਿਹੜਾ ਚੀਜ਼ ਮੰਨੀ ਗਈ ਉਹ ਇਹ ਹੈ ਕਿ ਜੋ ਨੀਂਦ ਬਹੁਤ ਜ਼ਰੂਰੀ ਆ, ਅਤੇ ਜਿਹੜੀ ਚੀਜ਼ ਮਤਲਬ ਨੀਂਦ ਬਿਨਾਂ ਹੋ ਹੀ ਨਹੀਂ ਸਕਦੀ, ਦੈਟ ਇਜ਼ ਕਿ ਸਾਡੀ ਜਿਹੜੀ ਮੈਮਰੀ ਆ, ਸਾਡਾ ਜਿਹੜਾ ਦਿਮਾਗ ਆ, ਉਹ ਆਪਣੀਆਂ ਜਿਹੜੀਆਂ ਚੀਜ਼ਾਂ ਨੂੰ ਸਟੋਰ ਕਰਦਾ, ਉਹਨਾਂ ਨੂੰ ਜਦੋਂ ਕਹਿੰਦੇ ਹੁੰਦੇ ਕਿ ਆਪਣੀ ਜਗ੍ਹਾ 'ਤੇ ਪਹੁੰਚਾਉਣਾ, ਸਾਰੀ ਜੋ ਵੀ ਅਸੀਂ ਦਿਨ 'ਚ ਪੜ੍ਹਦੇ ਹਾਂ, ਸੁਣਦੇ ਹਾਂ, ਜੋ ਵੀ ਕਰਦੇ ਹਾਂ, ਸਾਰੀਆਂ ਚੀਜ਼ਾਂ ਨੂੰ ਜੋ ਆ ਯਾਦ ਜਦੋਂ ਅਸੀਂ ਰੱਖ ਪਾਉਂਦੇ ਹਾਂ ਕਾਫੀ ਟਾਈਮ ਤੱਕ, ਉਹਦਾ ਰੀਜ਼ਨ ਇਹੀ ਹੈ ਕਿ ਜਦੋਂ ਅਸੀਂ ਸੌ ਰਹੇ ਹੁੰਦੇ ਹਾਂ ਤਾਂ ਸਾਡਾ ਬ੍ਰੇਨ ਜੋ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਪਲੇਸ 'ਤੇ ਪਲੇਸ ਕਰ ਦਿੰਦਾ, ਉਹਨਾਂ ਨੂੰ ਜਗ੍ਹਾ ਦੇ ਦਿੰਦਾ ਦਿਮਾਗ ਦੇ ਵਿੱਚ ਰੱਖਣ ਦੇ ਲਈ, ਜਿਹਦੇ ਕਰਕੇ ਅਸੀਂ ਯਾਦ ਰੱਖ ਪਾਉਂਦੇ ਹਾਂ, ਮਤਲਬ ਸਾਡੀ ਜਿਹੜੀ ਮੈਮਰੀ ਆ ਕ੍ਰੀਏਟ ਹੁੰਦੀ ਆ, ਜਿਹੜੀਆਂ ਚੀਜ਼ਾਂ ਅਸੀਂ ਯਾਦ ਕਰਦੇ ਹਾਂ ਉਹ ਯਾਦ ਜੋ ਨੇ ਸਾਡੀ ਨੀਂਦ ਦੇ ਵਿੱਚ ਹੁੰਦੀਆਂ ਨੇ। ਦੈਟਸ ਦਾ ਰੀਜ਼ਨ ਕਿ ਇਹ ਚੀਜ਼ ਕਹੀ ਜਾਂਦੀ ਕਿ ਅਡਲਟਸ ਨੇ, ਜਿਹੜੇ ਚਿਲਡਰਨ ਨੇ, ਸਟੂਡੈਂਟਸ ਨੇ, ਜੋ ਰੋਜ਼ ਪੜ੍ਹਦੇ ਨੇ, ਰੋਜ਼ ਇੰਨੀ ਸਾਰੀ ਇਨਫੋਰਮੇਸ਼ਨ ਗ੍ਰਾਸਪ ਕਰਦੇ ਨੇ, ਉਹਨੂੰ ਯਾਦ ਰੱਖਣ ਦੇ ਲਈ ਉਹਨਾਂ ਲਈ ਬਹੁਤ ਜ਼ਰੂਰੀ ਹੈ ਕਿ ਉਹ ਪ੍ਰੋਪਰ ਨੀਂਦ ਜੁਣੇ ਲੈਣ, ਬਿਕੋਜ਼ ਅਦਰਵਾਈਜ਼ ਉਹਨਾਂ ਦੀ ਮੈਮਰੀ ਇੰਨੀ ਸ਼ਾਰਪ ਨਹੀਂ ਹੋਊਗੀ। ਸੋ ਇਫ ਦੇ ਵਾਂਟ ਕਿ ਉਹਨਾਂ ਦੀ ਮੈਮਰੀ ਜੋ ਹੈ ਸ਼ਾਰਪ ਰਹੇ, ਸੋ ਦੇ ਸ਼ੁੱਡ ਹੈਵ ਐਡੀਕੁਏਟ ਸਲੀਪ ਐਂਡ ਰੈਸਟ, ਸੋ ਦੈਟ ਦੇ ਕੈਨ ਵਰਕ ਪ੍ਰੋਪਰਲੀ ਨੈਕਸਟ ਡੇ ਆਲਸੋ, ਐਂਡ ਆਲਸੋ ਦੇ ਕੈਨ ਰਿਮੈਂਬਰ ਦਾ ਥਿੰਗਸ ਦੇ ਸਟੱਡਡ ਲਾਸਟ ਡੇ। ਸੋ ਇਹ ਵੀ ਜ਼ਰੂਰੀ ਹੈ ਕਿ ਉਹ ਅਗਲੇ ਦਿਨ ਸੌਣ, ਉਹ ਇਸ ਕਰਕੇ ਵੀ ਚੰਗੀ ਨੀਂਦ ਜੋ ਆ ਲੈਣ, ਸੋ ਦੈਟ ਕਿ ਅਗਲੇ ਦਿਨ ਉਹ ਹੋਰ ਉਹੀ ਐਫੀਸ਼ੀਐਂਸੀ ਜੋ ਉਹਨਾਂ ਦੀ ਕੱਲ੍ਹ ਸੀ ਉਸੇ ਐਫੀਸ਼ੀਐਂਸੀ ਦੇ ਨਾਲ ਵਰਕ ਕਰ ਸਕਣ, ਐਂਡ ਆਲਸੋ ਪਿਛਲੇ ਦਿਨ ਜੋ ਵੀ ਉਹਨਾਂ ਨੇ ਕੰਮ ਕੀਤਾ ਸੀ, ਜੋ ਵੀ ਪੜ੍ਹਿਆ ਸੀ, ਲਿਖਿਆ ਸੀ, ਉਸ ਚੀਜ਼ ਨੂੰ ਯਾਦ ਰੱਖ ਸਕਣ। ਸੋ ਹੁਣ ਆਪਾਂ ਗੱਲ ਤਾਂ ਕਰ ਲਈ ਕਿ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਹੁੰਦੀਆਂ ਨੇ, ਹੁਣ ਆਪਾਂ ਗੱਲ ਕਰਦੇ ਹਾਂ ਕਿ ਰੀਜ਼ਨ ਕੀ ਆ, ਕਿਉਂ ਹੁੰਦੀਆਂ ਨੇ, ਵਾਈ ਇਜ਼, ਵਟ ਇਜ਼ ਦ ਰੀਜ਼ਨ ਵਾਈ ਦਿਸ ਹੈਪਨਸ, ਮਤਲਬ ਸਾਨੂੰ ਦੱਸਦਾ ਕਿ ਹਾਈਪਰਟੈਂਸ਼ਨ ਹੁੰਦੀ ਆ, ਆਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਰੋਡ ਐਕਸੀਡੈਂਟਸ ਹੁੰਦੇ ਨੇ, ਮੈਮਰੀ ਦੀ ਗੱਲ ਹੋ ਗਈ, ਸਾਰੇ ਹੋ ਗਏ, ਬਟ ਲੈਟਸ ਟਾਕ ਅਬਾਊਟ ਰੀਜ਼ਨ, ਕਿ ਰੀਜ਼ਨ ਕੀ ਆ, ਕਿਉਂ ਅਸੀਂ ਜੋ ਆ ਰੀਜ਼ਨ ਸਾਡੇ ਲਈ ਬਹੁਤ ਜ਼ਰੂਰੀ ਆ ਜਾਣਨਾ, ਕਿਉਂਕਿ ਅਗਰ ਸਾਨੂੰ ਰੀਜ਼ਨ, ਐਕਚੁਅਲ ਰੀਜ਼ਨ ਜੋ ਆ ਪਤਾ ਹੋਊਗਾ, ਸੋ ਸ਼ਾਇਦ ਸਾਡਾ ਬ੍ਰੇਨ ਸਾਨੂੰ ਉਹ ਚੀਜ਼ ਯਾਦ ਰੱਖਣ 'ਚ, ਸਾਨੂੰ ਉਹ ਚੀਜ਼ ਕਰਨ 'ਚ ਜੋ ਆ ਹੈਲਪ ਕਰੇ। ਓਕੇ, ਸੋ ਰੀਜ਼ਨ ਇਹ ਹੈ ਕਿ ਸਾਡੇ ਬ੍ਰੇਨ ਦੇ ਵਿੱਚ ਇੱਕ ਨਿਊਰੋ ਟਰਾਂਸਮੀਟਰਸ ਹੁੰਦੇ ਨੇ, ਨਿਊਰੋ ਟਰਾਂਸਮੀਟਰਸ ਇੱਕ ਕੈਮੀਕਲ ਹੀ ਹੁੰਦਾ ਆ ਦੈਟ ਵੀ ਯੂਜ਼, ਓਕੇ, ਸਾਡੀ ਜਿਹੜੀ ਸਾਡੇ ਮਾਇੰਡ ਦੇ ਵਿੱਚ ਜੋ ਵੀ ਸੁਨੇਹ ਅਸੀਂ ਭੇਜਣੇ ਹੁੰਦੇ ਹਾਂ, ਮੈਸੇਜ ਅਸੀਂ ਭੇਜਣੇ ਹੁੰਦੇ ਨੇ, ਉਹ ਇੱਕ ਕੈਮੀਕਲ ਦੇ ਥਰੂ ਆਉਂਦੇ ਨੇ, ਜਿਹਨੂੰ ਅਸੀਂ ਨਿਊਰੋ ਟਰਾਂਸਮੀਟਰ ਕਹਿ ਦਿੰਦੇ ਹਾਂ, ਐਂਡ ਨਿਊਰੋ ਟਰਾਂਸਮੀਟਰ ਦੀ ਜੋ ਆ ਕਮੀ ਹੋ ਜਾਂਦੀ ਹੈ ਸਾਡੀ ਬੋਡੀ ਦੇ ਵਿੱਚ, ਸਾਡੇ ਬ੍ਰੇਨ ਦੇ ਵਿੱਚ, ਅਗਰ ਅਸੀਂ ਪ੍ਰੋਪਰ ਨੀਂਦ ਜੋ ਆ ਨਹੀਂ ਲੈਂਦੇ, ਮੇ ਬੀ ਉਹ ਜਦੋਂ ਤੁਸੀਂ ਸੌਰੀ ਹੁੰਦੇ ਹੋ ਉਦੋਂ ਬਿਲਡਅਪ ਹੁੰਦਾ ਬਣਦਾ ਜਾਂ ਵਟ ਐਵਰ, ਜਸਟ ਇੱਕ ਆਹ ਰੀਜ਼ਨ ਹੀ ਜਾਣਨਾ ਸਾਡੇ ਲਈ ਕਾਫੀ ਆ ਕਿ ਨਿਊਰੋ ਟਰਾਂਸਮੀਟਰ ਦੀ ਸਾਡੀ ਬੋਡੀ 'ਚ ਕਮੀ ਹੋ ਜਾਂਦੀ ਆ। ਨਿਊਰੋ ਟਰਾਂਸਮੀਟਰ ਦੀ ਕਮੀ ਹੋਣ ਦੇ ਨਾਲ ਹੀ ਸਾਰੀਆਂ ਸਾਰੀਆਂ ਜੋ ਵੀ ਚੀਜ਼ਾਂ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਇਲ ਇਫੈਕਟਸ ਜੋ ਸਾਨੂੰ ਦੇਖਣੇ ਪੈਂਦੇ ਨੇ ਨੀਂਦ ਨਾ ਪੂਰੀ ਕਰਨ ਦੇ, ਉਹ ਸਾਨੂੰ ਹੁੰਦੇ ਨੇ। ਸੋ ਸਾਰੀਆਂ ਚੀਜ਼ਾਂ ਹੁਣ ਆਪਾਂ ਗੱਲ ਕਰ ਲਈ, ਨਾਓ ਵੀ ਵਿਲ ਟੋਕ ਅਬਾਊਟ ਕਿ ਸਕੈਡਿਊਲ ਹੋਣਾ ਬਹੁਤ ਜ਼ਰੂਰੀ ਹੈ ਅਤੇ ਕਿਉਂ ਜ਼ਰੂਰੀ ਹੈ। ਸਕੈਡਿਊਲ ਹੋਣਾ ਬਹੁਤ ਜ਼ਰੂਰੀ ਇਸ ਕਰਕੇ ਆ ਕਿ ਇੱਕ ਤਾਂ ਸਾਡਾ ਜੋ ਆ ਟਾਈਮ ਟੇਬਲ ਉਹ ਬਣਿਆ ਹੋਊਗਾ, ਸਾਨੂੰ ਪਤਾ ਹੋਊਗਾ ਕਿ ਅਸੀਂ ਆਹ ਟਾਈਮ ਤੋਂ ਉੱਠ ਕੇ ਆਹ ਟਾਈਮ ਤੱਕ ਆਹ ਕੁਛ ਕਰਨਾ ਹੈ ਅਤੇ ਫਿਰ ਆਹ ਟਾਈਮ 'ਤੇ ਜਾ ਕੇ ਸੌਂ ਜਾਣਾ। ਸੋ ਸਾਡੀ ਜਿਹੜੀ ਲਾਈਫ ਆ ਥੋੜ੍ਹੀ ਜਿਹੀ ਬੈਲੈਂਸਡ ਰਹੂਗੀ, ਥੋੜ੍ਹਾ ਜਿਹਾ ਇੱਦਾਂ ਰਹੂਗਾ ਕਿ ਤੁਹਾਨੂੰ ਸਟ੍ਰੈਸ ਘੱਟ ਹੋਊਗਾ ਉਸ ਚੀਜ਼ ਨਾਲ, ਬਿਕੋਜ਼ ਯੂ ਵਿਲ ਨੋ ਕਿ ਵਟ ਯੂ ਹੈਵ ਟੂ ਡੂ ਐਂਡ ਯੂ ਹੈਵ ਟੂ ਸਲੀਪ ਐਂਡ ਯੂ ਹੈਵ ਟੂ ਗੈਟ। ਅਤੇ ਬਾਅਦ 'ਚ ਗੱਲ ਕਹੀ ਗਈ ਹੈ ਕਿ ਸਕੈਡਿਊਲ ਇਸ ਕਰਕੇ ਵੀ ਇੰਪੋਰਟੈਂਟ ਹੈ ਕਿਉਂਕਿ ਅਸੀਂ ਕੌਨਸ਼ੀਅਸਲੀ ਤਾਂ ਬਹੁਤ ਚੀਜ਼ਾਂ ਕਰਦੇ ਹਾਂ, ਬਟ ਸਬ ਕੌਨਸ਼ੀਅਸਲੀ ਜੋ ਸਾਡੇ ਦਿਮਾਗ ਤੋਂ ਚੀਜ਼ਾਂ ਹੋ ਜਾਂਦੀਆਂ ਨੇ, ਜੋ ਸਾਨੂੰ ਨਹੀਂ ਪਤਾ, ਜੋ ਸਾਡੇ ਹੱਥ 'ਚ ਨਹੀਂ ਹੁੰਦੀਆਂ, ਹੋ ਜਾਂਦੀਆਂ ਨੇ, ਉਸ ਸਬ ਕੌਨਸ਼ੀਅਸ ਮਾਇੰਡ ਦੇ ਵਿੱਚ ਇਹ ਚੀਜ਼ ਪਾਉਣ ਦੇ ਲਈ, ਸੋ ਦੈਟ ਸਾਨੂੰ ਪ੍ਰੋਪਰ ਸੌਂਦਿਆਂ ਹੀ ਨੀਂਦ ਆ ਜਾਵੇ ਅਤੇ ਸਵੇਰੇ ਜਲਦੀ ਉਸੇ ਟਾਈਮ 'ਤੇ ਸਾਨੂੰ ਜੋ ਜਾਗ ਆ ਸਾਡੀ ਅੱਖ ਉਸੇ ਟਾਈਮ 'ਤੇ ਖੁੱਲ੍ਹ ਜਾਵੇ, ਵਿਦਆਊਟ ਐਨੀ ਅਲਾਰਮ, ਓਕੇ, ਬੋਡੀ ਅਲਾਰਮ ਸਾਡਾ ਵਰਕ ਕਰੇ, ਇਸ ਕਰਕੇ ਵੀ ਸਕੈਡਿਊਲ ਜ਼ਰੂਰੀ ਐਂਡ ਆਲਸੋ ਸਾਡੀ ਬੋਡੀ ਨੂੰ ਸ਼ੌਕ ਦੀ ਤਰ੍ਹਾਂ ਇੱਕ ਲੱਗਦਾ ਜਦੋਂ ਕਿ ਅਸੀਂ ਸਮਟਾਈਮਸ ਪੀਪਲ ਹੁੰਦੇ ਜਿਹੜੇ ਸ਼ਿਫਟ ਚੇਂਜ ਕਰਦੇ ਰਹਿੰਦੇ ਆ, ਸੋ ਕਦੇ ਦਿਨੇ ਸੌਂਦੇ ਨੇ, ਕਦੇ ਰਾਤ ਨੂੰ ਸੌਂਦੇ ਨੇ, ਜਦੋਂ ਤੁਸੀਂ ਕਿਸੇ ਹੋਰ ਕੰਟਰੀ 'ਚ ਜਾਂਦੇ ਹੋ, ਸੋ ਸਾਨੂੰ ਇਨਸੌਮਨੀਆ ਦੀ ਜਿਹੜੀ ਪ੍ਰੋਬਲਮ ਆ, ਮਤਲਬ ਸਾਨੂੰ ਨੀਂਦ ਨਾ ਆਉਣੀ ਜਾਂ ਪੈਂਦਿਆਂ ਹੀ ਨੀਂਦ ਨਾ ਆਉਣੀ, ਕਾਫੀ ਟਾਈਮ ਲੱਗਣਾ, ਉਹਦਾ ਇਹੀ ਰੀਜ਼ਨ ਆ ਕਿ ਤੁਹਾਡਾ ਸਲੀਪ ਦਾ ਜਿਹੜਾ ਸਕੈਡਿਊਲ ਆ ਉਹ ਨਹੀਂ ਸਹੀ ਨਹੀਂ ਹੈਗਾ।
या ਤੁਸੀਂ ਬਣਾਇਆ ਨਹੀਂ ਹੋਇਆ ਤੁਹਾਨੂੰ ਪਤਾ ਹੀ ਨਹੀਂ ਕਦੋਂ ਤੁਸੀਂ ਉੱਠਦੇ ਹੋ ਤੇ ਕਦੋਂ ਸੌਂਦੇ ਹੋ ਸੋ ਦੈਟਸ ਵੈਰੀ ਵੈਰੀ ਇੰਪੋਰਟੈਂਟ ਕਿ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਸਲੀਪ ਡਿਸਆਰਡਰਸ ਨੇ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ ਸੋ ਦੈਟ ਇਸ ਕਰਕੇ ਤੁਸੀਂ ਜੋ ਤੁਹਾਡਾ ਸਲੀਪ ਦਾ ਸਕੈਡਿਊਲ ਆ ਉਹ ਬਣਾਓ ਅਤੇ ਉਹਨੂੰ ਫੋਲੋ ਵੀ ਕਰੋ ਆਪਾਂ ਗੱਲ ਕਰੀਏ ਕਿ ਕਦੋਂ ਸਾਨੂੰ ਪ੍ਰੋਪਰ ਟਾਈਮਿੰਗ ਕੀ ਆ ਜਿਸ ਟਾਈਮ ਸਾਨੂੰ ਸੌਣਾ ਮਤਲਬ ਜੋ ਮੰਨੀ ਜਾਂਦੀ ਆ ਆਈਡੀਅਲ ਆ ਕਿ ਇਹ ਜਿਹੜੇ ਘੰਟੇ ਨੇ ਕੁਛ ਸਾਡੀ ਨੀਂਦ ਦੇ ਲਈ ਬਹੁਤ ਵਧੀਆ ਨੇ ਸੌਣ ਦੇ ਲਈ ਟਾਈਮਿੰਗ ਬਹੁਤ ਵਧੀਆ ਵਾ ਲੋਕ ਹਰ ਚੀਜ਼ ਟਾਈਮਿੰਗ ਨਾਲ ਕਰਦੇ ਨੇ ਹਰ ਚੀਜ਼ 'ਤੇ ਲੋਕ ਟਾਈਮਿੰਗ ਫੋਲੋ ਕਰਦੇ ਨੇ ਸੋ 7 to 11 AM ਦੇ ਵਿੱਚ ਵਿੱਚ ਸਾਨੂੰ ਸੌਂ ਜਾਣਾ ਚਾਹੀਦਾ ਐਂਡ 5 to 6 AM ਦੇ ਵਿੱਚ ਸਾਨੂੰ ਉੱਠ ਜਾਣਾ ਚਾਹੀਦਾ ਸੋ ਇਹ ਜਿਹੜੀ 10 to 6 AM ਦੇ ਜਿਹੜੇ ਕੁਛ ਘੰਟੇ ਨੇ 8 to 9 AM ਨੇ ਦੈਟਸ ਵੈਰੀ ਇੰਪੋਰਟੈਂਟ ਉਸ ਟਾਈਮ ਦੇ ਵਿੱਚ ਜਿਹੜੀ ਸਲੀਪ ਆ ਉਹਨੂੰ ਮਾਇੰਡਫੁੱਲ ਸਲੀਪ ਐਂਡ ਪੀਸਫੁੱਲ ਸਲੀਪ ਜੋ ਮੰਨੀ ਜਾਂਦੀ ਹੈ ਕਿ ਪੂਰੀ ਰੈਸਟ ਜੋ ਤੁਸੀਂ ਕਰਕੇ ਉੱਠਦੇ ਹੋ ਦੂਸਰੇ ਆਪਾਂ ਜੇ ਗੱਲ ਕਰੀਏ ਕਿ ਪਰਫੈਕਟ ਟਾਈਮ ਕਿੰਨੇ ਟਾਈਮ ਜੋ ਆ ਸੌਣਾ ਚਾਹੀਦਾ ਸੋ ਸਾਰਿਆਂ ਦੀ ਅਲੱਗ ਅਲੱਗ ਆ ਮਤਲਬ ਹਰ ਇਹ ਨਹੀਂ ਹੈ ਕਿ ਜੇ ਆਪਾਂ ਇੱਕ ਗੱਲ ਕਰੀਏ ਕਿ ਐਵਰੇਜ ਟਾਈਮਿੰਗ ਕੀ ਹੈ ਤਾਂ ਉਹ ਹੈਗੀ ਆ 7 to 8 AM ਠੀਕ ਹੈ ਪ੍ਰੋਪਰ ਜੋ ਮੰਨੀ ਜਾਂਦੀ ਹੈ ਕਿ ਹਰ ਇੰਡੀਵਿਜੁਅਲ ਨੂੰ 7 to 8 AM ਦੀ ਜੋ ਨੀਂਦ ਆ ਉਹ ਲੈਣੀ ਚਾਹੀਦੀ ਹੈ ਉਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ 18 to 70 AM ਜਿਹੜੀ ਏਜ ਆ ਜਿਸ ਅਡਲਟਸ ਵੀ ਆ ਗਏ ਠੀਕ ਆ ਗ੍ਰੈਂਡ ਪੇਰੈਂਟਸ ਵੀ ਆ ਗਏ ਸਾਡੇ ਪੇਰੈਂਟਸ ਵੀ ਆ ਗਏ ਸਾਡੇ ਸੋ ਉਹਨਾਂ ਦੇ ਲਈ ਜੋ ਆ 7 to 8 AM ਦੀ ਜਿਹੜੀ ਨੀਂਦ ਆ ਬਹੁਤ ਇੰਪੋਰਟੈਂਟ ਆ ਲੈਣੀ ਬਟ ਜੋ ਬੱਚੇ ਨੇ 9 to 12 AM ਦੀ ਜਿਹਨਾਂ ਦੀ ਏਜ ਆ ਉਹਨਾਂ ਲਈ ਹੋਰ ਵੀ ਜ਼ਿਆਦਾ ਜੋ ਆ ਨੀਂਦ ਦੀ ਜ਼ਰੂਰਤ ਹੁੰਦੀ ਹੈ ਬਿਕੋਜ਼ ਦੇ ਆਰ ਡਿਵੈਲਪਿੰਗ ਐਵਰੀਥਿੰਗ ਓਕੇ ਦੇ ਆਰ ਟਰਾਇੰਗ ਟੂ ਗ੍ਰੈਸਪ ਸੋ ਮੈਨੀ ਇਨਫੋਰਮੇਸ਼ਨ ਐਂਡ ਟਰਾਈ ਟੂ ਲਰਨ ਸੋ ਮੈਨੀ ਨਿਊ ਥਿੰਗਸ ਦੈਟਸ ਵਾਈ ਦੇ ਨੀਡ ਮੋਰ ਸਲੀਪ ਸੋ ਦੈਟ ਵਾਜ਼ ਇਟ ਅਬਾਊਟ ਟੂਡੇਜ਼ ਵੀਡੀਓ ਜਿਹ 'ਚ ਆਪਾਂ ਸਾਰੀਆਂ ਗੱਲਾਂ ਕੀਤੀਆਂ ਕਿ ਇੰਪੋਰਟੈਂਟ ਕਿਉਂ ਸਲੀਪ ਦੇ ਜੇ ਅਸੀਂ ਪੂਰੀ ਪ੍ਰੋਪਰ ਸਲੀਪ ਨਹੀਂ ਲੈਂਦੇ ਸਾਨੂੰ ਕੀ ਇਫੈਕਟਸ ਦੇਖਣੇ ਪੈਂਦੇ ਨੇ ਐਂਡ ਆਲਸੋ ਕਿ ਸਕੈਡਿਊਲ ਹੋਣਾ ਕਿਉਂ ਇੰਪੋਰਟੈਂਟ ਆ ਕਿਉਂ ਸਕੈਡਿਊਲ ਬਣਾਉਣਾ ਚਾਹੀਦਾ ਐਂਡ ਆਲਸੋ ਕਿ ਕਿਹੜੀ ਕਿੰਨੇ ਘੰਟੇ ਜੋ ਆ ਸਾਨੂੰ ਸੌਣਾ ਚਾਹੀਦਾ ਸੋ ਦੀਸ ਥਿੰਗਸ ਵੀ ਆਲ ਡਿਸਕਸਡ ਐਂਡ ਆਈ ਹੋਪ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਹੈਲਪਫੁੱਲ ਲੱਗੀ ਹੋਊਗੀ ਤੁਹਾਡੇ ਲਈ ਕੰਮ ਦੀ ਲੱਗੀ ਹੋਊਗੀ ਐਂਡ ਦੈਟਸ ਇਟ ਅਬਾਊਟ ਟੂਡੇਜ਼ ਵੀਡੀਓ ਐਂਡ ਮੈਂ ਮਿਲਦੀ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਐਂਡ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਜਲਦੀ ਜਲਦੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਯੂ ਕੈਨ ਚੈੱਕ ਮਾਈ ਅਦਰ ਵੀਡੀਓਜ਼ ਆਲਸੋ ਇਫ ਯੂ ਲਾਈਕ ਦੀਸ ਕਾਈਂਡ ਆਫ ਇਨਫੋਰਮੇਸ਼ਨ ਜਦੋਂ ਵਧੀਆ ਲੱਗਦੀ ਹੈ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਹੋਰ ਵੀ ਵੀਡੀਓਜ਼ ਨੇ ਇਹਦੇ ਰਿਲੇਟਡ ਹੀ ਕੁਛ ਮੈਂਟਲ ਹੈਲਥ ਦੇ